ਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਪਰਮ ਪਿਤਾ ਪਰਮਾਤਮਾ ਦੇ ਧੰਨਵਾਦ ਦੇ ਵਿੱਚ ਹਨ ਕਿ ਸਤਿਗੁਰੂ ਜੀ ਆਪ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਹੈ ਕਿ ਆਪ ਜੀ ਦੀ ਕਿਰਪਾ ਦੇ ਨਾਲ ਮੇਰੇ ਗ੍ਰਹਿ ਮੇਰੀ ਕੁਟੀਆ ਦੇ ਵਿੱਚ ਪ੍ਰਭੂ ਪਰਮਾਤਮਾ ਦੇ ਪਿਆਰੇ ਸੰਤ ਆਏ ਨੇ ਔਰ ਗੁਰੂ ਪਿਆਰੀ ਸਾਧ ਸੰਗਤ ਜੀ ਇਹ ਪਾਵਨ ਪਵਿੱਤਰ ਦਰਬਾਰ ਹੈ ਇਤਿਹਾਸ ਵਿੱਚ ਆਉਂਦਾ ਹੈ ਕਿ ਇੱਕ ਵਾਰ ਸਤਿਗੁਰੂ ਗੁਰੂ ਰਵਿਦਾਸ ਪਿਤਾ ਪਰਮਾਤਮਾ ਜੀ ਇਮਲੀ ਦੇ ਦਰਖਤ ਦੇ ਥੱਲੇ ਜੋੜੇ ਗੰਢ ਰਹੇ ਸਨ ਔਰ ਜੋੜੇ ਗੰਢਦਿਆਂ ਗੰਢਦਿਆਂ ਪ੍ਰਭੂ ਪਰਮਾਤਮਾ ਤੇ ਪਾਵਨ ਉਪਦੇਸ਼ ਦੇ ਨਾਲ ਸਾਰੀ ਸੰਗਤ ਨੂੰ ਵੀ ਜੋੜ ਰਹੇ ਹਨ। ਔਰ ਸਾਰੀ ਸੰਗਤ ਨੂੰ ਵੀ ਜੋੜ ਰਹੇ ਨੇ ਔਰ ਜੋੜੇ ਗੰਢਦਿਆਂ ਗੰਢਦਿਆਂ ਪਰਮ ਪਿਤਾ ਪਰਮਾਤਮਾ ਇੱਕ ਗਰੀਬ ਪੰਡਿਤ ਦਾ ਭੇਸ਼ ਬਣਾ ਕੇ ਔਰ ਸਤਿਗੁਰਾਂ ਦੇ ਪਾਸ ਆਏ ਔਰ ਸਤਿਗੁਰਾਂ ਦੇ ਪਾਸ ਆ ਕੇ ਆਪਣੇ ਹੱਥਾਂ ਦੇ ਵਿੱਚ ਇੱਕ ਟੁੱਟਾ ਜਿਹਾ ਜੋੜਾ ਪਕੜਿਆ ਹੈ ਔਰ ਪ੍ਰਭੂ ਪਰਮਾਤਮਾ ਦੇ ਨਾਮ ਦੀਆਂ ਦੇ ਨਾਲ ਸਾਰੀ ਸੰਗਤ ਨੂੰ ਜੋੜ ਵੀ ਰਹੇ ਨੇ ਔਰ ਇੱਕ ਗੁਰਮੁਖ ਪਿਆਰੇ ਦਾ ਜੋੜਾ ਵੀ ਗੰਢ ਰਹੇ ਨੇ। ਜੋੜਾ ਗੰਢ ਕੇ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਨੇ ਉਸ ਗੁਰਮੁਖ ਪਿਆਰੇ ਨੂੰ ਦਿੱਤਾ ਔਰ ਫਿਰ ਜੋ ਪਰਮ ਪਿਤਾ ਪਰਮਾਤਮਾ ਇੱਕ ਗਰੀਬ ਪੰਡਿਤ ਦੇ ਭੇਸ਼ ਦੇ ਵਿੱਚ ਆ ਕੇ ਗਲ ਦੇ ਵਿੱਚ ਫਾਟੇ ਹੋਏ ਕੱਪੜੇ ਪੈਰਾਂ ਦੇ ਵਿੱਚ ਟੁੱਟਾ ਹੋਇਆ ਜੋੜਾ ਔਰ ਗੁਰੂ ਪਿਆਰੀ ਸਾਧ ਸੰਗਤ ਜੀ ਤੇ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਆ ਕੇ ਕਹਿਣ ਲੱਗੇ ਕਿ ਰਵਿਦਾਸ ਜੀ ਇਹ ਮੇਰਾ ਜੋੜਾ ਟੁੱਟ ਗਿਆ ਹੈ, ਮੈਂ ਬਹੁਤ ਗਰੀਬ ਹਾਂ, ਮੇਰੇ ਪਾਸ ਆਪ ਜੀ ਨੂੰ ਦੇਣ ਵਾਸਤੇ ਕੁਝ ਪੈਸਾ ਨਹੀਂ ਹੈ ਔਰ ਆਪ ਮੇਰਾ ਜੋੜਾ ਗੰਢ ਦਿਓ ਔਰ ਸਤਿਗੁਰੂ ਜੀ ਔਰ ਜਦੋਂ ਇੰਨੇ ਪ੍ਰੇਮ ਭਰੇ ਪਿਆਰ ਭਰੇ ਬਚਨਾਂ ਨੂੰ ਸੁਣਿਆ ਔਰ ਬਚਨਾਂ ਨੂੰ ਸੁਣ ਕੇ ਆਪਣੇ ਹਿਰਦੇ ਦੇ ਵਿੱਚ ਜਾਣ ਲਿਆ ਕਿ ਇਹ ਕੋਈ ਆਮ ਇਨਸਾਨ ਨਹੀਂ ਹੈ, ਕਿਉਂਕਿ ਇਹਨਾਂ ਦੀ ਬਾਣੀ ਦੇ ਵਿੱਚੋਂ ਉਸ ਮਾਲਕ ਉਸ ਪਿਤਾ ਪਰਮਾਤਮਾ ਦੇ ਨਾਮ ਦੀ ਖੁਸ਼ਬੂ ਆ ਰਹੀ ਹੈ ਔਰ ਗੁਰੂ ਪਿਆਰੀ ਸਤਸੰਗਤ ਜੀ
ਔਰ ਜਦੋਂ ਪਰਮ ਪਿਤਾ ਪਰਮਾਤਮਾ ਨੇ ਆਖਿਆ ਕਿ ਰਵਿਦਾਸ ਜੀ ਮੇਰਾ ਜੋੜਾ ਗੰਢ ਦਿਓ ਤੇ ਸਤਿਗੁਰੂ ਜਾਣ ਗਏ ਕਿ ਅੱਜ ਮੇਰਾ ਮਾਲਕ ਮੇਰਾ ਪ੍ਰੀਤਮ ਮੇਰੇ ਨਾਲ ਅੱਜ ਜੋਜ ਕਰਨ ਦੇ ਵਾਸਤੇ ਕੁਝ ਖੇਲ ਖੇਡਣ ਦੇ ਵਾਸਤੇ ਮੇਰੇ ਪਾਸ ਆਇਆ ਔਰ ਗੁਰੂ ਪਿਆਰੀ ਸਾਧ ਸੰਗਤ ਜੀ ਔਰ ਜਿਸ ਵੇਲੇ ਸਤਿਗੁਰਾਂ ਨੇ ਪਿਆਰ ਭਰੀਆਂ ਪਰਮ ਪਿਤਾ ਪਰਮਾਤਮਾ ਦੇ ਬਚਨਾਂ ਨੂੰ ਸੁਣਿਆ ਤੇ ਮਨ ਵਿੱਚ ਵਿਚਾਰ ਆਇਆ ਕਿ ਅੱਜ ਮੈਂ ਵੀ ਆਪਣੇ ਪ੍ਰੀਤਮ ਦੇ ਨਾਲ ਆਪਣੇ ਮਾਲਕ ਆਪਣੇ ਸਤਿਗੁਰ ਦੇ ਨਾਲ ਕੁਝ ਖੇਲ ਖੇਡਾਂ ਔਰ ਗੁਰੂ ਪਿਆਰੀ ਸਾਧ ਸੰਗਤ ਜੀ ਸਤਿਗੁਰਾਂ ਨੇ ਪਰਮ ਪਿਤਾ ਪਰਮਾਤਮਾ ਜੋ ਪੰਡਿਤ ਦੇ ਭੇਸ਼ ਵਿੱਚ ਗਰੀਬ ਵਿੱਚ ਸਨ ਜੋੜਾ ਗੰਢਣ ਤੋਂ ਇਨਕਾਰ ਕਰ ਦਿੱਤਾ ਕਿ ਮੇਰੇ ਪਾਸ ਜੋੜਾ ਗੰਢਣ ਵਾਲਾ ਸਮਾਨ ਹੈ, ਤੁਸੀਂ ਅੱਗੇ ਚਲੇ ਜਾਓ। ਔਰ ਗੁਰੂ ਪਿਆਰੀ ਸਾਧ ਸੰਗਤ ਜੀ ਔਰ ਜਿਸ ਵੇਲੇ ਪਰਮ ਪਿਤਾ ਪਰਮਾਤਮਾ ਜੀ ਸਤਿਗੁਰਾਂ ਦੇ ਇਹਨਾਂ ਵਚਨਾਂ ਨੂੰ ਸੁਣਿਆ ਔਰ ਗੁਰੂ ਪਿਆਰੀ ਸਾਧ ਸੰਗਤ ਜੀ ਆਪ ਪਰਮ ਪਿਤਾ ਪਰਮਾਤਮਾ ਕਹਿਣ ਲੱਗੇ ਕਿ ਰਵਿਦਾਸ ਜੀ ਤੁਸੀਂ ਝੂਠ ਕਿਉਂ ਬੋਲ ਰਹੇ ਹੋ, ਕਿਉਂਕਿ ਹੁਣੇ ਹੁਣੇ ਤੁਸੀਂ ਮੇਰੇ ਸਾਹਮਣੇ ਹੀ ਇੱਕ ਗੁਰਮੁਖ ਪਿਆਰੇ ਦਾ ਜੋੜਾ ਗੰਢਿਆ ਹੈ ਔਰ ਉਸਨੂੰ ਜੋੜੇ ਨੂੰ ਗੰਢ ਕੇ ਦਿੱਤਾ ਹੈ ਔਰ ਹੁਣ ਆਖ ਰਹੇ ਹੋ ਕਿ ਮੇਰੇ ਪਾਸ ਜੋੜਾ ਗੰਢਣ ਵਾਲਾ ਸਮਾਨ ਹੈ, ਨਹੀਂ ਤੁਸੀਂ ਝੂਠ ਕਿਉਂ ਬੋਲ ਰਹੇ ਹੋ। ਔਰ ਗੁਰੂ ਪਿਆਰੀ ਸਾਧ ਸੰਗਤ ਜੀ ਸਤਿਗੁਰਾਂ ਨੇ ਦੋਵੇਂ ਹੱਥ ਜੋੜ ਲਏ ਔਰ ਦੋਵੇਂ ਹੱਥ ਜੋੜ ਕੇ ਉੱਠ ਕੇ ਖੜੋ ਗਏ, ਅੱਖਾਂ ਦੇ ਵਿੱਚੋਂ ਪਿਆਰ ਦੇ ਅਥਰੂ ਔਰ ਸਤਿਗੁਰਾਂ ਨੇ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਨੂੰ ਪਕੜ ਲਿਆ ਔਰ ਚਰਨਾਂ ਨੂੰ ਪਕੜ ਕੇ ਕਹਿਣ ਲੱਗੇ ਮੇਰੇ ਮਾਲਕਾ ਮੇਰੇ ਪ੍ਰੀਤਮਾ ਮੇਰੇ ਸਤਿਗੁਰੂ ਮੇਰੇ ਰੱਬ ਜੀ ਆਪ ਸਵੈ ਪਰਮਾਤਮਾ ਹੋ, ਆਪ ਸਭ ਨੂੰ ਦੇਵਣ ਵਾਲੇ ਹੋ, ਆਪ ਜੀ ਦੇ ਭਰੇ ਹੋਏ ਭੰਡਾਰ ਨੇ, ਫਿਰ ਆਪ ਵੀ ਤਾਂ ਕਹਿ ਰਹੇ ਹੋ ਕਿ ਮੈਂ ਬਹੁਤ ਗਰੀਬ ਹਾਂ, ਮੇਰੇ ਪਾਸ ਆਪ ਨੂੰ ਦੇਵਣ ਵਾਸਤੇ ਪੈਸਾ ਨਹੀਂ ਹੈ। ਸਤਿਗੁਰੂ ਜੀ ਮੇਰੇ ਮਾਲਕਾ ਮੈਂ ਆਪ ਨੂੰ ਪਹਿਚਾਣ ਲਿਆ ਹੈ। ਪਰ ਜਦੋਂ ਇਹ ਵਚਨ ਸਤਿਗੁਰਾਂ ਦੇ ਮੁਖ ਚੋਂ ਆਏ ਔਰ ਗੁਰੂ ਪਿਆਰੀ ਸਾਧ ਸੰਗਤ ਜੀ ਤਾਂ ਪਰਮ ਪਿਤਾ ਪਰਮਾਤਮਾ ਨੇ ਦੋਵੇਂ ਬਾਹਾਂ ਨੂੰ ਫੈਲਾਇਆ ਔਰ ਦੋਵੇਂ ਬਾਹਾਂ ਨੂੰ ਫੈਲਾ ਕੇ ਸਤਿਗੁਰੂ ਗੁਰੂ ਰਵਿਦਾਸ ਪਿਤਾ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਨਾਲ ਲਾ ਲਿਆ ਔਰ ਅਥਾਹ ਪਿਆਰ ਕੀਤਾ, ਇਹੋ ਜਿਹਾ ਪ੍ਰੇਮ ਔਰ ਗੁਰੂ ਤੇ ਸ਼ਿਸ਼ ਦੇ ਵਿੱਚ
ਹੋਣਾ ਚਾਹੀਦਾ ਹੈ, ਪਹਿਚਾਨ ਗਏ। ਔਰ ਗੁਰੂ ਪਿਆਰੀ ਸਤਸੰਗ ਜੀ ਔਰ ਮਹਾਰਾਜ ਜੀ ਸਤਸੰਗ ਵਿੱਚ ਉਚਾਰਨ ਕਰਿਆ ਕਰਦੇ ਹਨ ਕਿ ਜਿਹੜੀਆਂ ਗੁਰਮੁਖ ਰੂਹਾਂ ਨੇ ਔਰ ਜਿਹੜੀਆਂ ਗੁਰੂ ਵਾਲੀਆਂ ਰੂਹਾਂ ਨੇ ਨਾਮ ਸਿਮਰਨ ਜਪਦੀਆਂ ਨੇ ਔਰ ਉਹਨਾਂ ਤੇ ਮਾਲਕ ਦੀ ਇਹੋ ਜਿਹੀ ਬਖਸ਼ਿਸ਼ ਹੁੰਦੀ ਹੈ, ਇਹੋ ਜਿਹੀ ਕਿਰਪਾ ਹੁੰਦੀ ਹੈ। ਔਰ ਜਦੋਂ ਗੁਰਮੁਖ ਪਿਆਰਾ ਗੁਰੂ ਦੇ ਨਾਮ ਵਾਲਾ ਕੋਈ ਰੱਬੀ ਰੂਹ ਕਿਤੇ ਗਲੀ ਮੁਹੱਲੇ ਦੇ ਵਿੱਚੋਂ ਗੁਜ਼ਰ ਵੀ ਜਾਵੇ ਔਰ ਗੁਰੂ ਪਿਆਰੀ ਸਤਸੰਗ ਜੀ ਜੇ ਉਹ ਗੁਰਮੁਖ ਪਿਆਰਾ ਨਾਮ ਜਪਣ ਵਾਲੀ ਰੂਹ ਕਿਤੇ ਅੰਦਰ ਵੀ ਬੈਠੀ ਹੋਵੇ ਤਾਂ ਝੱਟ ਉਹਨੂੰ ਉਹਦੇ ਨਾਮ ਦੀ ਉਹਨਾਂ ਦੇ ਰੋਮ ਰੋਮ ਦੇ ਵਿੱਚੋਂ ਜੋ ਤਵਣੀ ਜੋ ਖੁਸ਼ਬੂ ਨਾਮ ਦੀ ਚੱਲ ਰਹੀ ਹੁੰਦੀ ਹੈ ਔਰ ਉਹ ਉਸ ਗੁਰਮੁਖ ਪਿਆਰੇ ਤੱਕ ਪਹੁੰਚ ਜਾਂਦੀ ਹੈ। ਉਹ ਝੱਟ ਆ ਕੇ ਮਾਲਕ ਦੇ ਪਿਆਰੇ ਸੰਤਾਂ ਮਹਾਂਪੁਰਸ਼ਾਂ ਔਰ ਗੁਰਮੁਖ ਪਿਆਰਾਂ ਦੇ ਦਰਸ਼ਨ ਕਰਦਾ ਹੈ। ਔਰ ਇਹੋ ਜਿਹਾ ਪ੍ਰੇਮ ਜਦੋਂ ਸਤਿਗੁਰੂ ਦੇ ਨਾਲ ਆਪਣੇ ਗੁਰੂ ਦੇ ਨਾਲ ਹੋਵੇਗਾ ਫਿਰ ਸਾਰੀਆਂ ਰਹਿਮਤਾਂ ਸਾਰੇ ਹੀ ਸੁੱਖ ਤੇਰੀ ਝੋਲੀ ਦੇ ਵਿੱਚ ਹੋਣ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਆਪਣੇ ਪਾਵਨ ਬਚਨਾਂ ਵਿੱਚ ਉਚਾਰਨ ਕਰਦੇ ਹਨ, ਸੁੱਖ ਚਾਹੁੰਨਾ ਏ ਭਗਵਾਨ ਭਜਨ ਮੇ ਸੁੱਖ ਸਦਾ ਹੋਰ ਹੈ ਸੁੱਖ ਨਾ ਕਾਏ ਕਰ ਵਿਸ਼ਵਾਸ ਮਨ ਆਪਣੇ ਸਤਿਗੁਰ ਚਰਨੀ ਤਾਏ। ਜੇ ਸੁੱਖ ਚਾਹੁੰਨਾ ਏ ਭਗਵਾਨ ਦੇ ਭਜਨ ਵਿੱਚ ਲੱਗ ਜਾ, ਪ੍ਰਭੂ ਪਰਮਾਤਮਾ ਦੀ ਬੰਦਗੀ ਵਿੱਚ ਲੱਗ ਜਾਏ ਔਰ ਬੰਦਗੀ ਦੇ ਵਿੱਚ ਸੁੱਖ ਹੈ, ਪ੍ਰਭੂ ਨਾਮ ਵਿੱਚ ਸੁੱਖ ਹੈ। ਆਓ ਮੇਰੇ ਸਤਿਗੁਰੂ ਗੁਰੂ ਰਵਿਦਾਸ ਪਿਤਾ ਪਰਮਾਤਮਾ ਜੀ ਔਰ ਜਦੋਂ ਵੀ ਕਿਤੇ ਮਨ ਹਿਰਦੇ ਵਿੱਚ ਪ੍ਰਭੂ ਦਰਸ਼ਨਾਂ ਦੀ ਪਿਆਸ ਲੱਗਦੀ ਤਾਂ ਮੇਰੇ ਸਤਿਗੁਰੂ ਆਪਣੇ ਪਾਵਨ ਪਵਿੱਤਰ ਬਚਨਾਂ ਦੇ ਵਿੱਚ ਔਰ ਬਾਣੀ ਦੇ ਵਿੱਚ ਉਚਾਰਨ ਸ਼ਬਦ ਹੈ। ਆਓ ਸਾਰੀਆਂ ਸੰਗਤਾਂ ਉਚਾਰਨ ਕਰੀਏ ਜੀ। ਦਰਸ਼ਨ ਦੀ ਜੈ ਰਾਮ, ਦਰਸ਼ਨ ਦੀ ਜੈ, ਦਰਸ਼ਨ ਦੀ ਜੈ ਰਾਮ, ਦਰਸ਼ਨ ਦੀ ਜੈ, ਦਰਸ਼ਨ ਦੀ ਜੈ ਰਾਮ, ਦਰਸ਼ਨ ਦੀ ਜੈ, ਦਰਸ਼ਨ ਦੀ ਜੈ ਬਲੰਬ ਤੋਰਾ ਜੀਵਨ ਮੋਰਾ
ਦਰਸ਼ਨ ਤੋਰਾ ਕੀ ਮਨੋਰਾ ਬਿਨ ਦਰਸ਼ਨ ਤੋਂ ਜੀਵੇ ਚਕੋਰਾ ਬਿਨ ਦਰਸ਼ਨ ਤੋਂ ਜੀਵੇ ਚਕੋਰਾ ਬਿਨ ਦਰਸ਼ਨ ਪਾਕੇ ਜਨ ਰਵਦਾਸਾ
ਅਰਚਣ ਦੀਜੇ ਬਿਲੰਬਨਾ ਕੀਜੇ, ਅਰਚਣ ਦੀਜੇ